ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰਾਈਡਰ ਪੰਜਾਬੀ ਅਤੇ ਅੱਜ ਹੈ ਸਾਡੀ ਰਾਈਡ ਦਾ ਸਭ ਤੋਂ ਇਮੋਸ਼ਨਲ ਡੇ, ਯਾਨੀ ਕਿ ਘਰ ਵਾਪਸੀ ਦਾ ਦਿਨ। ਇਮੋਸ਼ਨਲ ਇਸ ਕਰਕੇ ਕਿਉਂਕਿ ਇਸ ਰਾਈਡ ਦੇ ਨਾਲ ਸਾਡੇ ਨਾਲ ਬਹੁਤ ਸਾਰੀਆਂ ਯਾਦਾਂ ਜੁੜ ਗਈਆਂ। ਅਸੀਂ ਸੋਹਣੀ ਸੋਹਣੀ ਧੁੱਪ ਦੇ ਵਿੱਚ ਪਹਾੜ ਦੇਖੇ, ਲੰਬੀ ਲੰਬੀ ਟਨਲਸ ਦੇਖੀਆਂ, ਬਾਰਿਸ਼ ਦੇਖੀ, ਠੰਡ ਦੇਖੀ, ਸਨੋਫਾਲ ਦੇਖੀ, ਆਕਸੀਜਨ ਲੈਵਲ ਘਟਦਾ ਵੀ ਦੇਖਿਆ। ਇਹ ਸਾਰੀਆਂ ਯਾਦਾਂ ਅਸੀਂ ਆਪਣੇ ਦਿਲ ਵਿੱਚ ਲੁਕੋ ਕੇ ਚੱਲ ਪਏ ਘਰ ਵੱਲ ਨੂੰ, ਕਿਉਂਕਿ ਇਹ 2024 ਦੀ ਲਾਸਟ ਰਾਈਡ ਸੀ ਤਾਂ ਯਾਦਗਾਰ ਹੋਣੀ ਵੀ ਬਣਦੀ ਸੀ। ਹੁਣ ਅਸੀਂ 2025 ਦੇ ਵਿੱਚ ਜਿਹੜੀ ਫਸਟ ਰਾਈਡ ਕਰਾਂਗੇ ਉਹ ਰਿਲੀਜੀਅਸ ਕਰਾਂਗੇ, ਉਹਦੀ ਡਿਟੇਲ ਜਲਦੀ ਸ਼ੇਅਰ ਕਰਾਂਗੇ। ਉਦੋਂ ਤੱਕ ਬਾਏ ਬਾਏ।